Hello, dear students. Today, in our English class, we will read chapter number 4, name 3 important question of your book, page number 35. Dear students, ਅੱਜ ਆਪਾਂ ਤੁਹਾਡੀ ਇੰਗਲਿਸ਼ ਦੀ ਕਲਾਸ ਵਿੱਚ ਲੈਸਨ ਨੰਬਰ 4 ਜਿਸ ਦਾ ਨਾਮ ਹੈ 3 important questions 3 ਮਹੱਤਵਪੂਰਨ ਪ੍ਰਸ਼ਨ ठीक है. In this story we will read a story about a king who wanted to know the answer of 3 questions. ठीक है. What were 3 questions we will discuss in this chapter. Dear students, ਆਪਾਂ ਇੱਥੇ ਇੱਕ ਕਿੰਗ ਦੀ ਸਟੋਰੀ ਪੜਾਂਗੇ. ਇੱਕ ਕਿੰਗ ਜੋ ਸਭ ਕੁਝ ਜਾਣਨਾ ਚਾਹੁੰਦਾ ਹੈ, ਜਿਹਦੇ ਕੋਲ 3 ਕੁਐਸਚਨਸ ਨੇ ਜਿਨ੍ਹਾਂ ਦੇ ਆਨਸਰਸ ਉਸਨੇ ਫਾਈਂਡ ਆਊਟ ਕਰਨੇ ਨੇ, ਉਸਦੇ ਆਨਸਰਸ ਉਸਨੇ ਲੱਭਣੇ ਨੇ. There lived a mighty king long ago. Mighty means powerful, intelligent king. ठीक है. There lived a mighty king long ago. First of all, एक king ਦੀ ਗੱਲ ਹੋ ਰਹੀ ਹੈ ਜੋ king mighty ਹੈ, ਬਹੁਤ ਜ਼ਿਆਦਾ powerful and intelligent ਹੈ. Actually he wants to know each and everything about the world. ठीक है. ਉਹ ਸਭ ਕੁਝ ਜਾਣਨ ਦੀ ਕੋਸ਼ਿਸ਼ ਕਰ ਰਿਹਾ ਹੈ. It occurred to him that if he always knew the right time to win everything, if he knew who were the right people to listen to and whom to completely avoid, and if he knew what was the most important thing to do, he would never fail in anything that he might undertake to do in life. What he said, if he always knew, ਕਿ ਅਗਰ ਉਹਨੂੰ ਲੱਗਦਾ ਹੁੰਦਾ, ਇਹ ਸੋਚਦਾ ਹੁੰਦਾ ਆ ਕਿ ਅਗਰ ਮੈਨੂੰ ਪਤਾ ਹੋਵੇ what was the right time to win everything, ਕਿਸੇ ਵੀ ਕੰਮ ਨੂੰ ਸਹੀ ਕਰਨ ਲਈ ਸਹੀ ਸਮਾਂ ਕਿਹੜਾ ਹੈ. if he knew who were the right people to listen to, ਕਿਹੜੇ ਪੀਪਲਸ ਦੀ ਗੱਲ ਉਸ ਨੂੰ ਸੁਣਨੀ ਚਾਹੀਦੀ ਹੈ, ਸਹੀ ਪੀਪਲਸ ਕਿਹੜੇ ਨੇ. ਐਂਡ ਹੋਮ ਟੂ ਕੰਪਲੀਟਲੀ ਅਵੋਇਡ, ਅਤੇ ਕਿਹਨਾਂ ਨੂੰ ਕੰਪਲੀਟਲੀ ਅਵੋਇਡ ਕਰਨਾ ਚਾਹੀਦਾ ਹੈ, ਮਤਲਬ ਉਹਨਾਂ ਤੋਂ ਦੂਰ ਰਹਿਣਾ ਚਾਹੀਦਾ ਹੈ, ਅਣਦੇਖਾ ਕਰਨਾ ਚਾਹੀਦਾ ਹੈ. ਐਂਡ ਇਫ ਹੀ ਨਿਊ ਵਟ ਵਾਜ਼ ਦਾ ਮੋਸਟ ਇੰਪੋਰਟੈਂਟ ਥਿੰਗ ਟੂ ਡੂ, ਅਗਰ ਉਸਨੂੰ ਪਤਾ ਚੱਲ ਜਾਵੇ ਕਿ ਇਸ ਦੁਨੀਆ ਵਿੱਚ ਸਭ ਤੋਂ ਇੰਪੋਰਟੈਂਟ ਕੰਮ ਕਿਹੜਾ ਹੈ ਕਰਨ ਲਈ, ਹੀ ਵੁੱਡ ਨੈਵਰ ਫੇਲ ਇਨ ਐਨੀਥਿੰਗ, ਉਹ ਕਿਸੇ ਵੀ ਚੀਜ਼ 'ਚ ਫੇਲ ਨਹੀਂ ਹੋਏਗਾ. ਦੈਟ ਹੀ ਮਾਈਟ ਅੰਡਰਟੇਕ ਟੂ ਡੂ ਇਨ ਹਿਜ਼ ਲਾਈਫ. ਅੰਡਰਟੇਕ ਮੀਨਸ ਟੂ ਟੇਕ ਅਪ. ਠੀਕ ਹੈ. ਲੈਣਾ, ਕਰਨ ਲਈ. ਅਗਰ ਮਤਲਬ ਕਿ ਕਿਸੇ ਵੀ ਕਰਨ ਲਈ ਸਾਨੂੰ ਪਤਾ ਚੱਲ ਜਾਏ ਕਿ ਰਾਈਟ ਸਮਾਂ ਕਿਹੜਾ ਹੈ, ਕਿੰਨਾਂ ਲੋਕਾਂ ਨੂੰ ਸਾਨੂੰ ਸੁਣਨਾ ਚਾਹੀਦਾ ਹੈ, ਕਿੰਨਾਂ ਲੋਕਾਂ ਦੀ ਗੱਲ ਸਾਨੂੰ ਮੰਨਣੀ ਚਾਹੀਦੀ ਹੈ, ਅਤੇ ਵਟ ਵਾਜ਼ ਦਾ ਮੋਸਟ ਇੰਪੋਰਟੈਂਟ ਥਿੰਗ, ਸਭ ਤੋਂ ਮਹੱਤਵਪੂਰਨ ਕੰਮ ਕਿਹੜਾ ਹੈ, ਤਾਂ ਆਪਾਂ ਕਦੇ ਵੀ ਜ਼ਿੰਦਗੀ ਵਿੱਚ ਫੇਲ ਨਹੀਂ ਹੋਵਾਂਗੇ, ਚਾਹੇ ਆਪਾਂ ਕੋਈ ਵੀ ਕੰਮ ਕਰਨ ਲਈ ਸ਼ੁਰੂਆਤ ਕਰ ਲਈਏ. The king wanted to answer these questions. ठीक है. These were the 3 questions. Soon he had it proclaimed throughout his kingdom that he would give a great reward to that person who would teach him what was the right time for every action, who were the most necessary people, and how he might come to know what was the most important thing to do. So what he did soon he had it proclaimed, मतलब ਡਿਕਲੇਅਰਡ, ਜਾਂ ਆਪਾਂ ਕਹਿ ਸਕਦੇ ਕਿ ਉਸਨੇ ਐਲਾਨ ਕਰ ਦਿੱਤਾ ਇਨ ਹਿਸ ਕਿੰਗਡਮ ਉਹਦਾ ਰਾਜ, ਜਿੱਥੇ ਵੀ ਉਹਦਾ ਰੂਲ ਚੱਲਦੇ ਸੀ ਜਿਹੜੇ ਵੀ ਏਰੀਏ ਦੇ ਵਿੱਚ. ਠੀਕ ਹੈ. ਉਸਨੇ ਡਿਕਲੇਅਰ ਕਰ ਦਿੱਤਾ ਕਿ ਅਗਰ ਕੋਈ ਪਰਸਨ ਮੇਰੇ 3 ਕੁਐਸਚਨ ਦਾ ਆਨਸਰ ਪ੍ਰੋਪਰਲੀ ਸਹੀ ਦੇਗਾ ਕਿ ਉਹਨੂੰ ਕੀ ਦਿੱਤਾ ਜਾਊਗਾ, ਉਹਨੂੰ ਰਿਵਾਰਡ ਮਤਲਬ ਇਨਾਮ. ਠੀਕ ਹੈ. ਇੱਕ ਇਨਾਮ ਪ੍ਰਾਈਜ਼ ਦਿੱਤਾ ਜਾਏਗਾ ਉਸ ਪਰਸਨ ਨੂੰ. ਹੂ ਵੁੱਡ ਟੀਚ ਹਿਮ 3 ਇੰਪੋਰਟੈਂਟ ਕੁਐਸਚਨ. ਫਸਟ, ਠੀਕ ਹੈ, what was the right time for every action. Second, who were the most necessary people, and third, what was the most important thing to do. These were the 3 important questions. ठीक है. याद रखियो पुत्र जी कि 3 important questions ਕੀ ਸੀ. Many learned men came to him, but they all gave different answers. ਦੇਖੋ, ਜਦੋਂ ਕਿੰਗ ਦੀ ਅਨਾਊਂਸਮੈਂਟ ਬਾਰੇ ਸੁਣਿਆ ਗਿਆ ਤਾਂ ਕਾਫੀ ਸਾਰੇ ਲੋਕ ਆਪਣੇ ਆਨਸਰਸ ਦੇਣ ਲਈ ਵਿਜ਼ਿਟ ਕਰਨ ਲਈ ਆਏ. ਠੀਕ ਹੈ. ਬਟ ਕੀ ਹੋਇਆ, ਸਭ ਦੇ ਆਨਸਰਸ ਡਿਫਰੈਂਟ ਸੀ, ਕਿਉਂਕਿ ਸਭ ਦੀ ਥਿੰਕਿੰਗ ਡਿਫਰੈਂਟ ਹੁੰਦੀ ਹੈ, ਸਭ ਦੇ ਵਿਊਜ਼ ਡਿਫਰੈਂਟ ਹੁੰਦੇ ਨੇ. ਦੇ ਆਲ ਗੇਵ ਡਿਫਰੈਂਟ ਆਨਸਰਸ. ਲਰਨਡ ਮਤਲਬ ਕਿ ਵਾਈਜ਼ ਸੀ, ਜਿਹਨਾਂ ਨੂੰ ਕਾਫੀ ਨੌਲੇਜ ਸੀ, ਸਾਰੇ ਪੀਪਲਸ ਕਿੰਗ ਦੇ ਕੁਐਸਚਨਸ ਦੀ ਆਨਸਰਸ ਦੇਣ ਲਈ ਆਏ. ਦ ਕਿੰਗ ਲਿਸਨ ਟੂ ਵਟ ਦੇ ਹੈਡ ਟੂ ਸੇ. ਕਿੰਗ ਨੇ ਕੀ ਕੀਤਾ, ਉਹਨਾਂ ਸਭ ਨੂੰ ਸੁਣਿਆ ਜੋ ਵੀ ਉਹਨਾਂ ਕੋਲ ਕਹਿਣ ਲਈ ਸੀ. In reply to the first question, some said that in order to know the right time for every action, one must draw up in advance a table of days, months, and years, and must live strictly according to it. मतलब कि first question की सीगा, what was the right time to begin
ਰਾਈਟ ਟਾਈਮ ਟੂ ਬਿਗਿਨ ਐਵਰੀਥਿੰਗ, ਮਤਲਬ ਕੁਛ ਵੀ ਕਿਸੇ ਵੀ ਕੰਮ ਨੂੰ ਕਰਨ ਲਈ ਸਹੀ ਸਮਾਂ ਕਿਹੜਾ ਹੈ। ਤਾਂ ਉਸ ਦੇ ਆਨਸਰ ਵਿੱਚ ਦੱਸਿਆ ਗਿਆ ਕਿ ਸਾਨੂੰ ਪਹਿਲਾਂ ਤੋਂ ਹੀ ਉਸ ਕੰਮ ਨੂੰ ਕਰਨ ਲਈ ਇੱਕ ਟਾਈਮ ਟੇਬਲ ਬਣਾ ਲੈਣਾ ਚਾਹੀਦਾ ਹੈ, ਚਾਹੇ ਉਹ ਟਾਈਮ ਟੇਬਲ ਡੇਜ਼ ਦਾ ਹੋਵੇ, ਮੰਥਸ ਦਾ ਹੋਵੇ ਜਾਂ ਈਅਰਸ ਦਾ ਹੋਵੇ, ਠੀਕ ਹੈ। ਔਰ ਉਸਨੂੰ ਉਸੇ ਤਰੀਕੇ ਨਾਲ ਫੋਲੋ ਕਰਨਾ ਚਾਹੀਦਾ ਹੈ। ਅਤੇ ਇਸ ਨਾਲ ਕੀ ਹੋਏਗਾ, ਦਸ ਦੇ ਕੁਡ ਡੂ ਐਵਰੀਥਿੰਗ ਐਟ ਇਟਸ ਪ੍ਰੋਪਰ ਟਾਈਮ। ਜਦ ਆਪਣੇ ਕੋਲ ਇੱਕ ਪ੍ਰੋਪਰ ਟਾਈਮ ਟੇਬਲ ਹੋਏਗਾ ਕਿਸੇ ਵੀ ਕੰਮ ਨੂੰ ਕਰਨ ਲਈ, ਤਾਂ ਹਰੇਕ ਕੰਮ ਪ੍ਰੋਪਰ ਟਾਈਮਿੰਗ 'ਤੇ ਹੋਵੇਗਾ। Others declared that it was impossible to decide beforehand. Here is a new word for you, beforehand. Beforehand means कि in advance, ਇਨ ਫਿਊਚਰ, ਮਤਲਬ ਕਿ ਪਹਿਲਾਂ ਹੀ ਪ੍ਰੀਪੇਅਰ ਕਰ ਲੈਣਾ। ਕਿ ਇਹ ਇੰਪੋਸੀਬਲ ਹੈ ਕਿ ਆਪਾਂ ਨੂੰ ਕਿੱਦਾਂ ਪਤਾ ਹੋਏਗਾ ਕਿ ਪਹਿਲਾਂ ਹੀ ਕੰਮ ਕਿਹੜਾ ਕੰਮ ਕਰਨਾ ਆ, ਠੀਕ ਹੈ। ਦਿਸ ਵਾਜ਼ ਇੰਪੋਸੀਬਲ ਟੂ ਡਿਸਾਈਡ ਬਿਫੋਰ ਹੈਂਡ ਦਾ ਰਾਈਟ ਟਾਈਮ ਫੋਰ ਐਵਰੀ ਐਕਸ਼ਨ। ਕਿਸੇ ਵੀ ਕੰਮ ਨੂੰ ਕਰਨ ਤੋਂ ਪਹਿਲਾਂ ਆਪਾਂ ਪਹਿਲਾਂ ਹੀ ਕਲੀਅਰ ਉਸ ਕੰਮ ਬਾਰੇ ਆਪਾਂ ਨੂੰ ਨਹੀਂ ਹੋਏਗਾ, ਤਾਂ ਆਪਾਂ ਪਹਿਲਾਂ ਪ੍ਰੀਪੇਅਰ ਨਹੀਂ ਕਰ ਸਕਦੇ। ਬਟ ਇੰਸਟੈਡ ਆਫ ਬੀਇੰਗ ਅਬਜ਼ੋਰਬਡ in idle pastimes, one should always attend to all that was going on and do what was required to be done. ਠੀਕ ਹੈ। ਕੀ ਆਨਸਰ ਆਇਆ ਕਿ ਸਾਨੂੰ ਮਤਲਬ ਕਿ ਉਸ ਕੰਮ ਦੇ ਵਿੱਚ ਆਪਣਾ ਟਾਈਮ ਵੇਸਟ ਕਰਨ ਦੀ ਬਜਾਏ, ਠੀਕ ਹੈ, ਉਹ ਉਸ ਕੰਮ ਦੇ ਵਿੱਚ ਬਿਜ਼ੀ ਰਹਿਣ ਦੀ ਬਜਾਏ, ਆਈਡ ਮੀਨ ਟੂ ਸੇ ਅਬਜ਼ੋਰਬਡ ਮੀਨ ਟੂ ਸੇ ਲੀਨ ਬਿਜ਼ੀ, ਠੀਕ ਹੈ, ਆਈਡਲ ਪਾਸ ਟਾਈਮ ਇਸ ਨਹੀਂ ਕਰਨਾ ਚਾਹੀਦਾ ਆਪਾਂ ਨੂੰ ਟਾਈਮ ਉਸ ਚੀਜ਼ ਦੇ ਵਿੱਚ। ਸਾਨੂੰ ਕੀ ਕਰਨਾ ਚਾਹੀਦਾ ਹੈ, ਨੋਟ ਕਰਨਾ ਚਾਹੀਦਾ ਹੈ ਕਿ ਇਸ ਚੀਜ਼ ਨੂੰ ਜੋ ਕਿ ਆਪਣੇ ਆਲੇ ਦੁਆਲੇ ਹੋ ਰਿਹਾ ਚਾਹੀਦਾ ਹੈ, ਤਾਂ ਸਾਨੂੰ ਉਹ ਕਰਨਾ ਚਾਹੀਦਾ ਹੋਵੇ ਜੋ ਵੀ ਨੀਡਡ ਹੋਵੇ, ਜੋ ਵੀ ਰਿਕੁਆਇਰਡ ਹੋਵੇ, ਠੀਕ ਹੈ। ਸਾਨੂੰ ਮਤਲਬ ਕਿ ਪਹਿਲਾਂ ਤੋਂ ਹੀ ਪ੍ਰੀਪੇਅਰ ਨਹੀਂ ਕਰਨਾ ਚਾਹੀਦਾ। ਉਸ ਚੀਜ਼ ਨੂੰ ਜੋ ਵੀ ਗੋਇੰਗ ਔਨ ਹੋ ਰਿਹਾ ਹੈ ਸਟਿਲ, ਠੀਕ ਹੈ, ਉਹਨੂੰ ਦੇਖਣਾ ਚਾਹੀਦਾ ਹੈ ਔਰ ਉਸ ਦੇ ਅਕੋਰਡਿੰਗ ਕੰਮ ਕਰਨਾ ਚਾਹੀਦਾ ਹੈ। Other insisted that in spite of being very attentive, it was impossible for the king to decide the right time for every action. किसी persons ने कहा कि others ने insisted ਕੀਤਾ, ਜ਼ੋਰ ਦਿੱਤਾ ਕਿ ਕੀ ਆ ਕਿ ਅਕੇਲਾ ਕਿੰਗ, ਓਨਲੀ ਕਿੰਗ ਹੀ ਨਹੀਂ ਡਿਸਾਈਡ ਕਰਦਾ what was the right time for every action. In fact, he should have a council of wise men to help him fix the proper time for every action. ਠੀਕ ਹੈ, ਉਹਨੂੰ ਕੀ ਕਰਨਾ ਚਾਹੀਦਾ ਹੈ, ਉਹਨੂੰ ਇੱਕ ਕੌਂਸਲ ਬਣਾਉਣੀ ਚਾਹੀਦੀ ਹੈ ਕਿਹਨਾਂ ਦੀ, ਵਾਈਜ਼ ਮੈਨਸ ਦੀ, ਜਿਹੜੇ ਕੀ ਕਰ ਸਕਣ, ਉਹਦੀ ਹੈਲਪ ਕਰ ਸਕਣ ਕਿਸ ਚੀਜ਼ ਲਈ, ਫਿਕਸ ਦਾ ਪ੍ਰੋਪਰ ਟਾਈਮ ਫੋਰ ਐਵਰੀ ਐਕਸ਼ਨ। ਠੀਕ ਹੈ, ਇੱਥੇ ਨਿਊ ਵਰਡ ਕਿਹੜਾ ਹੈ ਜੀ, ਕਾਉਂਸਲ ਹੈ। ਕਾਉਂਸਲ ਮੀਨ ਟੂ ਸੇ, ਠੀਕ ਹੈ, ਕੌਂਸਲ ਵਰਡ ਦਾ ਮੀਨਿੰਗ ਕੀ ਹੁੰਦਾ ਆ ਕਿ ਜਿਹੜੇ ਕਿੰਗਸ ਦੇ ਜਿਹੜੇ ਮੰਤਰੀ ਹੁੰਦੇ ਨੇ ਉਹਨਾਂ ਦੀ ਇੱਕ ਸਭਾ, ਠੀਕ ਹੈ, ਕੌਂਸਲ ਬਣਾ ਲੈਣੀ ਚਾਹੀਦੀ ਹੈ ਕਿ ਕਿੰਗ ਉਹ ਕੀ ਕਰ ਸਕਣ, ਠੀਕ ਹੈ, ਕਿੰਗ ਨੂੰ ਕੀ ਕਰ ਸਕਣ, ਦੱਸ ਸਕਣ ਕਾਹਦੇ ਬਾਰੇ, ਕਿਸ ਚੀਜ਼ ਦੇ ਬਾਰੇ ਦੱਸ ਸਕਣ ਉਹ, ਕਿ ਰਾਈਟ ਟਾਈਮ ਕਿਹੜਾ ਹੈ, ਠੀਕ ਹੈ। ਕੌਂਸਲ ਵਰਡ ਦਾ ਮੀਨਿੰਗ ਕੀ ਇੱਥੇ ਸਭਾ, ਰਾਈਟ ਟਾਈਮ ਕਿਹੜਾ ਹੈ ਕਿਸੇ ਵੀ ਕੰਮ ਨੂੰ ਕਰਨ ਲਈ। ਸਮ ਥੋਟ ਇਟ ਵਾਜ਼ ਨਾਟ ਪ੍ਰੈਕਟੀਕਲ as some things could not wait to be brought up before a council and needed decisions and immediately. ਠੀਕ ਹੈ, some said that it was impossible, ਕਿ ਇਹ ਨਹੀਂ ਹੋ ਸਕਦਾ ਕਿ ਆਪਾਂ ਪਹਿਲਾਂ ਹੀ ਕੁਛ ਵੀ ਕੰਮ ਨੂੰ ਕਰਨ ਲਈ ਪ੍ਰੀਪੇਅਰ ਕਰ ਲਈਏ, ਕਿਉਂਕਿ ਕਈ ਵਾਰ ਕੀ ਹੁੰਦਾ ਆ ਕਿ ਕੋਈ ਕੰਮ ਅਚਾਨਕ ਆ ਜਾਂਦਾ ਆ ਤਾਂ ਸਾਨੂੰ ਉਸ 'ਤੇ ਤੁਰੰਤ ਡਿਸੀਜ਼ਨ ਲੈਣੇ ਪੈਂਦੇ ਨੇ, ਤਾਂ ਇਹ ਪਹਿਲਾਂ ਪ੍ਰੀਪੇਅਰ ਨਹੀਂ ਕਰ ਸਕਦੇ ਆਪਾਂ। ਮਤਲਬ ਕਦੇ ਕਦੇ ਕੋਈ ਕੰਮ ਇੱਦਾਂ ਦਾ ਵੀ ਆ ਸਕਦਾ ਜੋ ਅਚਾਨਕ ਆਪਣੇ ਸਾਹਮਣੇ ਆ ਜਾਵੇ, ਜਿਸ ਲਈ ਆਪਾਂ ਪਹਿਲਾਂ ਪ੍ਰੀਪੇਅਰ ਹੋ ਹੀ ਨਾ, ਠੀਕ ਹੈ, ਤਾਂ ਸਾਨੂੰ ਕੀ ਕਰਨਾ ਪੈਂਦਾ, ਉਸ 'ਤੇ ਅਚਾਨਕ ਡਿਸੀਜ਼ਨ ਦੇਣੇ ਪੈਂਦੇ ਨੇ, ਤਾਂ ਇਟ ਵਾਜ਼ ਇੰਪੋਸੀਬਲ। ਠੀਕ ਹੈ, ਇਹ ਵੀ ਤਕਨੀਕ ਖਤਮ ਹੋ ਗਈ। ਦੇਖੋ ਕਿੰਨੇ ਪਰਸਨਸ ਨੇ ਰਿਸਪੌਂਸ ਦਿੱਤੇ ਫਸਟ ਕੁਐਸਚਨ ਦੇ ਵਿੱਚ, ਬਟ ਕਿੰਗ ਨੂੰ ਕੋਈ ਵੀ ਸੂਟੇਬਲ ਆਨਸਰ ਨਹੀਂ ਲੱਗਿਆ। others felt that only magicians mean to say one who knows about magic, ਠੀਕ ਹੈ, ਜਾਦੂਗਰ, should be consulted means to say ਸਲਾਹ ਲੈਣੀ ਚਾਹੀਦੀ ਹੈ ਆਪਾਂ ਨੂੰ, ਉਸਦੀ ਐਡਵਾਈਸ ਲੈਣੀ ਚਾਹੀਦੀ ਹੈ, because only magicians can tell about the futures, as that they had the ability to know beforehand what was going to happen. ਠੀਕ ਹੈ, beforehand ਆਪਾਂ ਡਿਸਕਸ ਕਰ ਚੁੱਕੇ ਹਾਂ, ਇਨ ਐਡਵਾਂਸ, ਪਹਿਲਾਂ ਹੀ ਹੋਣ ਵਾਲਾ। ਕਿ ਓਨਲੀ ਸਾਨੂੰ ਕੌਣ ਦੱਸ ਸਕਦਾ ਆ, ਮਜੀਸ਼ੀਅਨਸ ਦੱਸ ਸਕਦੇ ਨੇ ਕਿਸ ਚੀਜ਼ ਬਾਰੇ, ਕਿ ਫਿਊਚਰ ਵਿੱਚ ਕੀ ਹੋਣਾ ਆ, ਕਿਹੜਾ ਕੰਮ ਕਦੋਂ ਹੋਣਾ, ਓਨਲੀ ਦੇ ਕੈਨ ਟੈਲ ਅਸ। ਠੀਕ ਹੈ, ਇਹ ਕੁਐਸਚਨਸ ਦੇ ਆਨਸਰਸ ਕਿਹਦੇ ਰਿਗਾਰਡਿੰਗ ਸੀਗੇ, ਫਸਟ ਕੁਐਸਚਨ, ਵਟ ਵਾਜ਼ ਦਾ ਫਸਟ ਕੁਐਸਚਨ, ਵਟ ਵਾਜ਼ ਦਾ ਰਾਈਟ ਟਾਈਮ ਟੂ ਬਿਗਿਨ ਐਨੀਥਿੰਗ, ਠੀਕ ਹੈ, ਐਵਰੀਥਿੰਗ। ਨਾਓ ਲੈਟਸ ਮੂਵ ਟੂ ਦ ਸੈਕਿੰਡ ਆਂਸਰ. To second question, various answers were given. You can see here many learned men who gave their answers. ठीक है, second question ਕੀ ਸੀਗਾ ਬੇਟਾ ਜੀ, who were the most important peoples to listen. ਠੀਕ ਹੈ, ਕਿੰਨਾ people ਸੇ ਸਾਨੂੰ ਗੱਲ ਸੁਣਨੀ ਚਾਹੀਦੀ ਹੈ। ਹੁਣ ਦੇਖੋ, some held the opinions that the king most needed were his counselors. Others said the priestess. Some said the doctors, while some said the warriors.
ਵੇਰੀਅਸ ਮੀਨ ਟੂ ਸੇ ਸ਼ੋਲਜਰਸ, ਯੋਧੇ, ਠੀਕ ਹੈ। ਕਿਸੇ ਨੇ ਕਿਹਾ ਕਿ ਜਿਹੜੇ ਉਹਦੇ ਕਾਉਂਸਲਰਸ ਹੁੰਦੇ ਨੇ, ਉਹਦੇ ਮੰਤਰੀ ਵਗੈਰਾ ਹੁੰਦੇ ਨੇ, ਉਹਨਾਂ ਨੂੰ ਸੁਣਨਾ ਚਾਹੀਦਾ ਆ, ਠੀਕ ਹੈ, ਉਹ ਇੰਪੋਰਟੈਂਟ ਪਰਸਨਸ ਨੇ ਕਿੰਗ ਲਈ। ਕਿਸੇ ਨੇ ਕਿਹਾ ਕਿ ਪ੍ਰਿਸਟਸ ਹੋਣੇ ਚਾਹੀਦੇ ਨੇ। ਸਮ ਸੈਡ ਕਿ ਡਾਕਟਰਸ ਇੰਪੋਰਟੈਂਟ ਨੇ ਇੱਕ ਕਿੰਗ ਲਈ, ਠੀਕ ਹੈ। ਅਦਰਸ ਸੈਡ ਵੇਰੀਅਸ, ਯੋਧੇ ਮਤਲਬ ਕਿ ਜੋ ਜੰਗ ਲੜਦੇ ਨੇ ਉਹ ਇੰਪੋਰਟੈਂਟ ਨੇ, ਠੀਕ ਹੈ। ਦਿਸ ਵਾਜ਼ ਰਿਗਾਰਡਿੰਗ ਸੈਕਿੰਡ ਕੁਐਸਚਨ। ਨਾਓ the third question as to what was the most important occupation, some insisted, occupation मतलब thing, come, ठीक है, some insisted, ठीक है, some insisted that science was the most important. What was the most important thing in the world? Science was the most important thing in the world. Others maintained that it was skill in warfare, and others said religious, ठीक है। what were the ਵਾਰਫੇਅਰ ਸਕਿੱਲਸ ਇਨ ਵਾਰਫੇਅਰ ਐਂਡ ਅਦਰ ਸਾਈਡ ਲੀਨੀਅਸ। ਕਿਸੇ ਨੇ ਕਿਹਾ ਕਿ ਜੰਗ ਵਾਰਫੇਅਰ ਮਤਲਬ ਕਿ ਜੰਗ ਲੜਨਾ, ਠੀਕ ਹੈ। ਕਿਸੇ ਨੇ ਕਿਹਾ ਕਿ ਧਰਮ ਬਹੁਤ ਇੰਪੋਰਟੈਂਟ ਹੈ। ਅਲੱਗ ਅਲੱਗ ਪੀਪਲਸ ਨੇ ਆਪਣੇ ਆਪਣੇ ਵਿਊ ਦਿੱਤੇ ਕਿਸ ਰਿਗਾਰਡਿੰਗ ਥਰਡ ਕੁਐਸਚਨ ਦੇ ਰਿਗਾਰਡਿੰਗ ਕਿ ਵਟ ਵਾਜ਼ ਦਾ ਮੋਸਟ ਇੰਪੋਰਟੈਂਟ ਥਿੰਗ ਟੂ ਡੂ ਇਨ ਦਾ ਵਰਲਡ। ਦ ਕਿੰਗ ਐਗਰੀਡ ਵਿਦ ਨਨ ਆਫ ਦੀ ਦਾ ਆਂਸਰ ਐਂਡ ਅਵਾਰਡਡ ਨੋ ਵਨ, ਠੀਕ ਹੈ। ਕਿਉਂਕਿ ਕਿੰਗ ਨੇ ਡਿਕਲੇਅਰ ਕੀਤਾ ਸੀਗਾ ਕਿ ਜੋ ਪਰਸਨ ਸਹੀ ਆਂਸਰ ਦੇਗਾ ਉਸ ਨੂੰ ਕੀ ਦਿੱਤਾ ਜਾਊਗਾ, ਪ੍ਰਾਈਜ਼ ਦਿੱਤਾ ਜਾਊਗਾ। ਬਟ ਹੇਅਰ ਜਿਹੜਾ ਕਿੰਗ ਸੀਗਾ ਸੈਟਿਸਫਾਈਡ ਨਹੀਂ ਹੋਇਆ ਕਿਸੇ ਆਂਸਰ ਤੋਂ, ਉਸਨੂੰ ਕੋਈ ਵੀ ਆਂਸਰ ਸਹੀ ਨਹੀਂ ਲੱਗਿਆ। ਦੈਟਸ ਵਾਈ ਹੀ ਰਿਵਾਰਡਡ ਨੋ ਵਨ, ਉਸਨੇ ਕਿਸੇ ਨੂੰ ਵੀ ਕੋਈ ਪ੍ਰਾਈਜ਼ ਨਹੀਂ ਦਿੱਤਾ। ਆਲ ਆਂਸਰਸ ਵਰ ਡਿਫਰੈਂਟ, ਸਾਰੇ ਆਂਸਰਸ ਡਿਫਰੈਂਟ ਸੀ। ਹੀ ਮੇਡ ਅਪ ਹਿਜ਼ ਮਾਈਂਡ to go to a hermit who was known far and wide for his wisdom, ठीक है, wisdom। he made his mind, ਉਹਨੇ ਆਪਣਾ ਮਾਈਂਡ ਬਣਾ ਲਿਆ, ਡਿਸੀਜ਼ਨ ਲੈ ਲਿਆ। he go to a hermit, hermit mean to say one who lives in a solitude, ਠੀਕ ਹੈ, ਜੋ ਕਿ ਮਤਲਬ ਜਿਹੜਾ ਪਰਸਨ ਹੈ ਨਾ ਸੋਸਾਇਟੀ ਤੋਂ ਡਿਫਰੈਂਟ ਰਹਿੰਦਾ ਹੁੰਦਾ ਆ, ਅਲੱਗ ਰਹਿੰਦਾ, ਉਹ ਹੁੰਦਾ ਸਾਧੂ, ਇੱਕ ਸੰਤ, ਇੱਕ ਮਹਾਪੁਰਸ਼, ਠੀਕ ਹੈ, ਜੋ ਕਿ ਇੱਕ ਜੰਗਲਾਂ ਦੇ ਵਿੱਚ ਰਹਿੰਦਾ ਹੁੰਦਾ, ਤਪ ਕਰਦਾ ਹੁੰਦਾ ਹੈ, ਉਸਨੂੰ ਹਰਮਿਟ ਬੋਲਿਆ ਜਾਂਦਾ ਹੈ, ਠੀਕ ਹੈ। ਹੂ ਨੋਜ਼ ਫਾਰ ਐਂਡ ਵਾਈਡ ਫॉर ਹਿਜ਼ ਵਿਕਟਮ, ਉਸ ਹਰਮਿਟ ਦੇ ਕਾਫੀ ਜ਼ਿਆਦਾ ਮਤਲਬ ਕਿ ਫੇਮਸ ਸੀ ਉਹ, ਕਾਫੀ ਜ਼ਿਆਦਾ ਲੋਕ ਉਸਨੂੰ ਜਾਣਦੇ ਸੀ, ਠੀਕ ਹੈ। ਉਸਨੂੰ ਉਹਦੀ ਬੁੱਧੀ ਲਈ ਜਾਣਿਆ ਜਾਂਦਾ ਸੀ, ਉਸਨੂੰ ਉਸਦੀ ਵਿਜ਼ਡਮ ਲਈ, ਉਹਦੀ ਸਿਆਣਪ ਲਈ ਜਾਣਿਆ ਜਾਂਦਾ ਸੀ, ਕਿਉਂਕਿ ਉਸਨੂੰ ਹਰ ਚੀਜ਼ ਦੀ ਨੌਲੇਜ ਸੀ। he lived in a dense forest and received none but the common folk, ਮਤਲਬ ਕਿ ਡੈਂਸ ਫੋਰੈਸਟ, ਕਾਫੀ ਜੰਗਲਾਂ ਦੇ ਵਿੱਚ ਰਹਿੰਦਾ ਸੀ ਉਹ, ਡੈਂਸ ਜੋ ਕਾਫੀ ਡੈਂਸ ਹੁੰਦੇ ਨੇ। ਰਿਸੀਵਡ ਨਨ, ਠੀਕ ਹੈ, ਸਿਰਫ ਆਮ ਲੋਕਾਂ ਨੂੰ ਹੀ ਮਿਲਦਾ ਸੀਗਾ, ਕਿਸੇ ਖਾਸ ਨੂੰ ਨਹੀਂ, ਸਿਰਫ ਆਮ ਲੋਕਾਂ ਨਾਲ ਹੀ ਗੱਲਬਾਤ ਕਰਦਾ ਸੀ। The king dressed up in simple clothes after he discarded his finery for the time being and went to the forest। ਤਾਂ ਕਿੰਗ ਨੇ ਕੀ ਡਿਕਲੇਅਰ ਕੀਤਾ ਕਿ ਮੈਂ ਕਿਸ ਕੋਲ ਜਾਊਂਗਾ, ਉਸ ਹਰਮਿਟ ਕੋਲ ਜਾਊਂਗਾ। ਬਟ ਕੀ ਅਗਰ ਕਿੰਗ ਨੇ ਸੋਚਿਆ ਕਿ ਮੈਂ ਇੱਕ ਕਿੰਗ ਵਾਲਾ ਪਹਿਰਾਵਾ ਪਹਿਨ ਕੇ ਜਾਊਂਗਾ ਤਾਂ ਮੇ ਬੀ ਉਹ ਮੈਨੂੰ ਮਿਲਣ ਤੋਂ ਮਨਾ ਕਰ ਦੇ। ਸੋ ਹੀ ਡਿਸਾਈਡਡ ਟੂ ਗੋ ਇਨ ਸਿੰਪਲ ਕਲੋਥਸ, ਮਤਲਬ ਸਿੰਪਲ ਕਲੋਥ ਵਿੱਚ ਜਾਏਗਾ, ਠੀਕ ਹੈ। ਜਿਸ ਤਰ੍ਹਾਂ ਹੀ ਉਹਨੇ ਆਪਣਾ ਮਤਲਬ ਕਿ ਆਪਣੀ ਜਿਹੜੀ ਡਰੈਸ ਸੀਗੀ, ਜਿਹੜਾ ਇਹਦਾ ਸ਼ਾਹੀ ਪਹਿਰਾਵਾ ਸੀ, ਉਹਨੂੰ ਉਤਾਰ ਕੇ ਇੱਕ ਸਿੰਪਲ ਕਲੋਥਸ ਪਹਿਨ ਕੇ ਜੰਗਲ ਦੇ ਵਿੱਚ ਚਲਿਆ ਗਿਆ। he dismounted from his horse, ਮਤਲਬ ਕਿ ਉਹਨੇ ਆਪਣੇ get off a horse, ਮਤਲਬ ਕਿ ਆਪਣਾ ਜਿਹੜਾ ਘੋੜਾ ਸੀਗਾ ਉਹ ਤੋਂ, ਜਿਹੜਾ ਉਹਦਾ horse ਸੀਗਾ ਉਹ ਤੋਂ ਉਤਰਿਆ, ਉਹ ਇੱਕ ਆਮ ਇਨਸਾਨ ਦੀ ਤਰ੍ਹਾਂ ਜੰਗਲ ਦੇ ਵਿੱਚ ਗਿਆ। you can see here a picture of a king who went to forest to meet hermit। leaving his bodyguard behind, he went alone to see him। ਐਜ਼ ਯੂ ਨੋ ਦੈਟ ਹੀ ਜਿਹੜਾ ਹਰਮਿਟ ਸੀਗਾ ਉਹ ਸਪੈਸ਼ਲ ਪਰਸਨਸ ਨੂੰ ਨਹੀਂ ਮਿਲਦਾ ਸੀਗਾ, ਕਾਮਨ ਪੀਪਲਸ ਨੂੰ ਮਿਲਦਾ ਸੀਗਾ। ਉਹਨੇ ਕੀ ਕੀਤਾ, ਆਪਣੇ ਜਿਹੜੇ ਬੋਡੀਗਾਰਡ ਸੀਗੇ, ਜੋ ਵੀ ਬੋਡੀਗਾਰਡ ਕਿੰਗਸ ਦੇ ਨਾਲ ਜਾ ਰਹੇ ਸੀਗੇ, ਉਹਨਾਂ ਨੂੰ ਮਤਲਬ ਕਿ ਲੀਵ ਕਰ ਦਿੱਤਾ, ਪਿੱਛੇ ਹੀ ਛੱਡ ਦਿੱਤਾ, ਅਤੇ ਇੱਕ ਸਿੰਪਲ ਕਲੋਥ ਪਹਿਨ ਕੇ ਆਮ ਇਨਸਾਨ ਦੀ ਤਰ੍ਹਾਂ ਹਰਮਿਟ ਨੂੰ ਮਿਲਣ ਲਈ ਗਿਆ। ਵੈਨ ਦ ਕਿੰਗ ਅਪਰੋਚਡ ਦ ਹਰਮਿਟ ਗ੍ਰੀਟਡ ਹਿਮ ਵਟ ਕੰਟੀਨਿਊ ਟੂ ਡਿਗ ਅਪ ਦ ਗਰਾਊਂਡ, ਠੀਕ ਹੈ। ਇਹ ਯੂ ਕੈਨ ਸੀ ਹੇਅਰ ਅ ਪਿਕਚਰ ਅ ਹਰਮਿਟ ਹੂ ਵਾਜ਼ ਡਿਗਿੰਗ ਦਾ ਅਰਥ, ਠੀਕ ਹੈ। ਉਹ ਜਦੋਂ ਕਿੰਗ ਉਸ ਹਰਮਿਟ ਕੋਲ ਪਹੁੰਚਿਆ ਤਾਂ ਕਿੰਗ ਨੇ ਉਸਨੂੰ ਵਿਸ਼ ਕੀਤਾ, ਠੀਕ ਹੈ, ਗ੍ਰੀਟਡ ਕੀਤਾ ਉਸਨੂੰ, ਠੀਕ ਹੈ। ਬਾਅਦ 'ਚ ਉਸ ਤੋਂ ਕਰਨ ਤੋਂ ਬਾਅਦ ਉਹ ਲਗਾਤਾਰ ਕੰਟੀਨਿਊ ਜੋ ਡਿਗ ਕਰ ਰਿਹਾ ਸੀਗਾ, ਧਰਤੀ ਨੂੰ ਪੁੱਟ ਰਿਹਾ ਸੀਗਾ, ਮਿੱਟੀ ਖੁਦ ਰਿਹਾ ਸੀਗਾ, ਉਹ ਆਪਣਾ ਕੰਮ ਕਰਨਾ ਸਟਾਰਟ ਕੰਟੀਨਿਊ ਕਰ ਦਿੱਤਾ ਉਸਨੇ। being frail and big, he breathed heavily as he struck the spade into the soil each time। ਹੁਣ ਕੀ ਹੋਇਆ ਕਿ ਜਿਵੇਂ ਹੀ ਮਤਲਬ ਕਿ ਉਸਨੇ ਗ੍ਰੀਟ ਕਰਨ ਤੋਂ ਬਾਅਦ ਆਪਣਾ ਕੰਮ ਕੰਟੀਨਿਊ ਕੀਤਾ, ਉਹ ਬਹੁਤ ਹੀ ਵੀਕ ਸੀ, ਠੀਕ ਹੈ। ਜਿਵੇਂ ਵੀ ਮਤਲਬ ਸੋਇਲ ਪੁੱਟਣ ਲਈ ਉਹ ਕਰ ਰਿਹਾ ਸੀਗਾ, ਡਿਗਿੰਗ ਕਰ ਰਿਹਾ ਸੀ, ਬਹੁਤ ਹੈਵੀਲੀ ਔਖੇ ਤਰੀਕੇ ਨਾਲ ਸਾਹ ਲੈ ਰਿਹਾ ਸੀ, ਬਿਕੋਜ਼ ਹੀ ਵਾਜ਼ ਵੈਰੀ ਵੀਕ। ਦ ਕਿੰਗ ਸੈਡ ਟੂ ਹਿਮ, ਠੀਕ ਹੈ, ਦ ਕਿੰਗ said to him, the king said to him,
I have come to you to seek answer to some important questions that have been bothering me। ਕਿੰਗ ਨੇ ਕਿਹਾ ਕਿ ਮੈਂ ਤੁਹਾਡੇ ਕੋਲ ਆਪਣੇ ਕੁਐਸਚਨਸ ਲੈ ਕੇ ਆਇਆ ਹਾਂ, ਜਿਹੜੇ ਕੁਐਸਚਨਸ ਸੀ ਮੈਨੂੰ ਬਹੁਤ ਬਾਦਰ ਕਰ ਰਹੇ ਨੇ, ਮੈਨੂੰ ਡਿਸਟਰਬ ਕਰ ਰਹੇ ਨੇ। ਠੀਕ ਹੈ। ਫਸਟਲੀ, ਹਾਊ ਕੈਨ ਆਈ ਡੂ ਦ ਰਾਈਟ ਥਿੰਗ ਐਟ ਦ ਰਾਈਟ ਟਾਈਮ? Secondly, who are the people I need the most and whom should I pay more attention? Lastly, what affairs are most important and need my immediately action? ठीक है। He repeated his questions, he told about his question to Hamid। ठीक है। उन्होंने दसिया कि मैं ਤੁਹਾਨੂੰ ਕੁਝ ਕੁਐਸਚਨ ਦੇ ਆਨਸਰਸ ਪੁੱਛਣ ਲਈ ਇੱਥੇ ਆਇਆ ਹਾਂ। ਕਿਹੜੇ ਕੁਐਸਚਨਸ ਨੇ ਕਿ ਕਿਸੇ ਵੀ ਕੰਮ ਨੂੰ ਕਰਨ ਲਈ ਸਹੀ ਟਾਈਮ ਕਿਹੜਾ ਹੈ, ਕਿਹੜੇ ਪੀਪਲਸ ਨੇ ਜੋ ਮੇਰੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਨੇ, ਅਤੇ ਕਿਹਨਾਂ ਨੂੰ ਮੈਨੂੰ ਮਤਲਬ ਕਿ ਪ੍ਰੋਪਰ ਆਪਣੀ ਜਿਹੜਾ ਧਿਆਨ ਉਹਨਾਂ ਨੂੰ ਦੇਣਾ ਚਾਹੀਦਾ ਹੈ, ਕਿ ਕਿਹੜਾ ਕੰਮ ਹੈ ਜੋ ਜ਼ਿਆਦਾ ਮੈਨੂੰ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਅਤੇ ਮੈਨੂੰ ਉਸ ਟਾਈਮ ਕਰਨਾ ਚਾਹੀਦਾ ਹੈ। The wise hermit did not reply but continued digging the soil। ਠੀਕ ਹੈ। The wise hermit, ਸਿਆਣਾ ਜੋ hermit ਸੀਗਾ, ਸਾਧੂ ਸੀਗਾ, he did not reply, he continued digging the soil। ਮਤਲਬ ਲਗਾਤਾਰ ਉਹ ਆਪਣਾ ਕੰਮ ਕਰ ਰਿਹਾ ਸੀ, ਉਸਨੇ ਕਿੰਗ ਦੇ ਕੁਐਸਚਨਸ ਵੱਲ ਕੋਈ ਧਿਆਨ ਨਹੀਂ ਦਿੱਤਾ। The king further said, let me dig the soil for you as you look tired। ਠੀਕ ਹੈ। ਕਿੰਗ ਨੇ ਕੀ ਕਿਹਾ, ਜਦੋਂ ਕਿੰਗ ਨੇ ਨੋਟ ਕੀਤਾ ਕਿ ਉਹ ਕੋਈ ਰਿਸਪੌਂਸ ਨਹੀਂ ਕਰ ਰਿਹਾ, ਕਿੰਗ ਨੇ ਕਿਹਾ ਕਿ ਮੈਂ ਤੁਹਾਡੇ ਲਈ ਮਿੱਟੀ ਖੋਦਾਂਗਾ, ਮੈਂ ਤੁਹਾਡੇ ਡਿਗ ਕਰਾਂਗਾ ਸੋਇਲ ਤੁਹਾਡੇ ਲਈ, ਐਜ਼ ਯੂ ਆਰ ਲੁੱਕ ਟਾਇਰਡ, ਮਤਲਬ ਤੁਸੀਂ ਮੈਨੂੰ ਥੱਕੇ ਹੋਏ ਮਹਿਸੂਸ ਹੋ ਰਹੇ ਹੋ। The hermit gave the spade and sat down after thanking the king। After a while, when he had dug 2 beds, the king repeated the question but the hermit kept quiet। ਠੀਕ ਹੈ। ਕਿੰਗ ਨੇ ਕੀ ਕੀਤਾ, ਯੂ ਕੈਨ ਸੀ ਹੇਅਰ ਅ ਪਿਕਚਰ, ਕਿ ਕਿੰਗ ਨੇ ਕਿ ਹਰਮਿਟ ਤੋਂ ਮਤਲਬ ਕਿ ਡਿਗਿੰਗ ਕਰਨੀ ਸਟਾਰਟ ਕਰ ਦਿੱਤੀ। ਹਰਮਿਟ ਤੋਂ ਸਪੇਡ ਲੈ ਕੇ, ਉਹ ਜਿਹੜਾ ਹਥਿਆਰ ਲੈ ਕੇ ਡਿਗਿੰਗ ਕਰਨੀ ਕੰਟੀਨਿਊ ਕਰ ਦਿੱਤੀ। ਠੀਕ ਹੈ। ਐਜ਼ ਹੀ ਡਿਗ 2 ਬੈਡਸ, ਮਤਲਬ ਕਿ ਕਾਫੀ ਜ਼ਿਆਦਾ ਏਰੀਆ ਡਿਗ ਕਰ ਦਿੱਤਾ ਸੀਗਾ ਕਿੰਗ ਨੇ। ਐਨ ਏਰੀਆ ਆਫ ਗਰਾਊਂਡ ਵੇਅਰ ਪਲਾਂਟਸ ਆਰ ਗਰੋਨ। ਠੀਕ ਹੈ। ਇੱਕ ਇੰਨਾ ਏਰੀਆ ਇੱਥੇ ਆਪਾਂ ਪਲਾਂਟਸ ਗਰੋ ਕਰ ਸਕਦੇ ਹਾਂ। ਠੀਕ ਹੈ। ਪਰ ਹਾਲੇ ਵੀ ਸਟਿਲ ਕੋਈ ਮਤਲਬ ਕਿ ਹਰਮਿਟ ਨੇ ਉਹਦੇ ਕੁਐਸਚਨਸ ਦਾ ਕੋਈ ਜਵਾਬ ਨਹੀਂ ਦਿੱਤਾ। ਦ ਕਿੰਗ ਰਿਪੀਟਡ ਦ ਕੁਐਸਚਨ ਬਟ ਦ ਹਰਮਿਟ ਕੀਪ ਕੁਆਇਟ। ਦੈਨ ਕਿੰਗ ਅਗੇਨ repeated his 3 questions but that time the hermit keep quiet। ਕਿੰਗ ਨੇ ਫਿਰ ਦੁਬਾਰਾ ਆਪਣੇ ਕੁਐਸਚਨਸ ਰਿਪੀਟ ਕੀਤੇ, ਪਰ ਹਾਲੇ ਵੀ ਜੋ ਹਰਮਿਟ ਸੀਗਾ ਜੋ ਪਰਸਨ, ਹਾਲੇ ਵੀ ਉਸਨੇ ਕੀਪ ਕੁਆਇਟ ਸੀਗਾ, ਉਹ ਸ਼ਾਂਤੀਪੂਰਵਕ ਬੈਠਾ ਹੋਇਆ ਸੀਗਾ, ਉਹਨੇ ਕਿੰਗ ਦੇ ਕੁਐਸਚਨਸ ਦਾ ਕੋਈ ਵੀ ਆਨਸਰ ਨਹੀਂ ਦਿੱਤਾ। ਠੀਕ ਹੈ। ਅੱਜ ਆਪਾਂ ਤੁਹਾਡੇ ਪੀਰੀਅਡ ਦੇ ਵਿੱਚ ਇੰਨਾ ਹੀ ਰੀਡ ਕਰਾਂਗੇ। ਆਪਾਂ ਇੱਕ ਬਰੀਫ ਸਮਰੀ ਲੈ ਲੈਂਦੇ ਹਾਂ। ਠੀਕ ਹੈ। We have talked about a king who wanted to know the answer of 3 questions। What were the 3 questions? First, what was the right time to begin anything? Second, who were the most important people? Third, what was the most important thing to do? For this, he declared in his kingdom that he would give a great reward to the person who would give proper answer. But after listening the answer of peoples, he did not like the answers, and he decided to go to hermit to find out his answers। ਠੀਕ ਹੈ। ਆਪਾਂ ਹਰਮਿਟ ਦੇਖਿਆ ਕਿ ਕਿੰਗ ਨੇ ਉਹਦੇ 3 ਕੁਐਸਚਨ ਸੀਗੇ, ਉਹ ਕੋਸ਼ਿਸ਼ ਕਰਦਾ ਕਿ ਮੈਂ 3 ਕੁਐਸਚਨਸ ਦਾ ਆਨਸਰਸ ਲੈ ਲਵਾਂ, ਬਟ ਕਿਸੇ ਵੀ ਤਰੀਕੇ ਨਾਲ ਉਸਨੂੰ ਬਹੁਤ ਲਰਨਡ ਵਾਈਜ਼ ਮੈਨ ਉਸਦੀ ਕਿੰਗ ਦੇ ਵਿੱਚ ਕੋਰਟ ਵਿੱਚ ਆਏ, ਬਟ ਕਿਸੇ ਵੀ ਤਰੀਕੇ ਨਾਲ ਉਹ ਪ੍ਰੋਪਰਲੀ ਆਨਸਰਸ ਨਹੀਂ ਦੇ ਪਾਏ। ਫਿਰ ਫਾਈਨਲੀ ਉਸਨੇ ਡਿਸਾਈਡ ਕੀਤਾ, ਉਸਨੇ ਸੁਣਿਆ ਸੀ ਇੱਕ ਹਰਮਿਟ ਬਾਰੇ ਜਿਸ ਨੂੰ ਬਹੁਤ ਜ਼ਿਆਦਾ ਨੌਲੇਜ ਸੀ, ਜੋ ਬਹੁਤ ਜ਼ਿਆਦਾ ਵਾਈਜ਼ ਸੀ। ਠੀਕ ਹੈ। ਉਸਨੇ ਸੋਚਿਆ ਕਿ ਸ਼ਾਇਦ ਮੈਨੂੰ ਉਸ ਹਰਮਿਟ ਤੋਂ ਉਸ ਪਰਸਨ ਤੋਂ ਠੀਕ ਹੈ ਮੈਨੂੰ ਆਪਣੇ ਆਨਸਰਸ ਮਿਲ ਜਾਣ। ਠੀਕ ਹੈ। ਉਸ ਲਈ ਡਿਸਾਈਡ ਕੀਤਾ ਕਿ ਮੈਂ ਜੰਗਲ ਵਿੱਚ ਜਾਵਾਂਗਾ, ਕਿਉਂਕਿ ਜਿਹੜਾ ਹਰਮਿਟ ਸੀਗਾ ਉਹ ਜੰਗਲ ਵਿੱਚ ਰਹਿੰਦਾ ਸੀਗਾ, ਫੋਰੈਸਟ ਵਿੱਚ ਰਹਿੰਦਾ ਸੀਗਾ, ਬਟ ਉਹ ਕੀ ਸੀਗਾ, ਜਿਹੜਾ ਹਰਮਿਟ ਸੀਗਾ ਉਹ ਸਿਰਫ ਕਾਮਨ ਪੀਪਲਸ ਨੂੰ ਮਿਲਦਾ ਸੀ। ਤਾਂ ਕਿੰਗ ਡਿਸਾਈਡਡ ਟੂ ਡਰੈਸ ਅਪ ਇਨ ਕਾਮਨ ਕਲੋਥਸ। ਠੀਕ ਹੈ। ਉਹਨੇ ਕਾਮਨ ਕਲੋਥ ਵਿੱਚ ਡਰੈਸ ਅਪ ਹੋਣ ਦੀ ਆਪਣਾ ਡਿਸੀਜ਼ਨ ਲਿਆ ਐਂਡ ਗੋ ਟੂ ਦਾ ਹਰਮਿਟ। ਠੀਕ ਹੈ। ਹਰਮਿਟ ਕੀ ਕਰ ਰਿਹਾ ਸੀਗਾ, ਡਿਗਿੰਗ ਕਰ ਰਿਹਾ ਸੀਗਾ ਸੋਇਲ ਦੀ। ਤਾਂ ਆਪਣੇ ਕਿੰਗ ਨੇ ਉਹਨੂੰ ਦੱਸਿਆ ਕਿ ਆਈ ਵਾਂਟਡ ਟੂ ਆਸਕ ਯੂ ਸਮਥਿੰਗ ਅਬਾਊਟ ਮਾਈ 3 ਕੁਐਸਚਨਸ। ਇਹਦੇ ਬਾਰੇ ਦੱਸਿਆ ਕਿ ਕਿੰਗ ਨੇ ਵਾਸਤੇ ਉਹਦੀ ਹੈਲਪ ਕਰਨ ਲਈ ਕਿਹਾ ਕਿ ਮੈਂ ਤੁਹਾਡੇ ਲਈ ਸੋਇਲ ਡਿਗ ਕਰਾਂਗਾ, ਅਤੇ ਬਾਅਦ 'ਚ ਹਾਲੇ ਵੀ ਜਿਹੜਾ ਹਰਮਿਟ ਸੀ ਉਹਨੇ ਪ੍ਰੋਪਰਲੀ ਉਹਨਾਂ ਦੇ ਆਨਸਰਸ ਨਹੀਂ ਦਿੱਤੇ ਸੀ। ਆਈ ਹੋਪ ਯੂ ਆਲ ਲਾਈਕ ਦਿਸ ਸਟੋਰੀ। ਠੀਕ ਹੈ ਮਿੱਤਰ ਜੀ, ਤੁਸੀਂ ਪਲੀਜ਼ ਇਹਨੂੰ ਰਿਪੀਟਡਲੀ ਇੱਕ ਵਾਰ ਆਪਣੇ ਲੈਸਨਸ ਨੂੰ ਜ਼ਰੂਰ ਰੀਡ ਕਰਨਾ। ਤੁਹਾਡੀ ਬੁੱਕ ਦੇ ਉੱਪਰ ਵਰਡਸ ਮੀਨਿੰਗ ਵੀ ਦਿੱਤੇ ਹੋਏ ਨੇ, ਅਗਰ ਕੋਈ ਵਰਡ ਮੀਨਿੰਗ ਤੁਹਾਨੂੰ ਨਹੀਂ ਕਲੀਅਰ ਪਲੀਜ਼ ਆਸਕ ਮੀ। ਥੈਂਕ ਯੂ।